गुड मॉर्निंग बेटा। बेटा जैसे ले करांगे श्री गुरु अर्जन देव जी, ठीक है? कोई दसेगा बेटा श्री गुरु अर्जन देव जी सिखां दे किनवे गुरु सन? यस हर्षिया। हाँ यस मैम, जी बेटा। गुरु अर्जन देव जी सिखां दे पंजवें गुरु होए सन, ते उन्हां जी दे पिता जी गुरु रामदास जी जी सन, अते माता भाणी जी सन। उन्हां दा जन्म 1563 ईस्वी नूं गोइंदवाल विखे होया। उन्हां दे शाबाश। दो भरा बाबा पृथ्वी चंद ते बाबा महादेव जी सन। आप जी दे धर्म पत्नी माता गंगा जी अते सपुत्र गुरु हरगोबिंद जी सन। उन्हां दा सुभाव बहुत निम्रता, मिठास भरिया ते सेवा भाव नाल भरपूर सी। गुरु रामदास जी ने अपने वड्डे पुत्रां तो वधेरे योग समझौते आप जी नूं गुरु गद्दी दित्ती। हाँ, वेरी गुड वेरी गुड। गुरु अर्जन देव जी ने अमृतसर विच श्री हरगोबिंद साहिब हरिमंदर साहिब दी नींव भी मुसलमान फकीर साहिब मियां मीर पासो रखवाई। शाबाश, वेरी गुड बेटा। यस श्री गुरु प्रेरणा, ग्रंथ साहिब जी भी वेरी गुड जय बेटा, साहिब जी दी संपादना कीती। वेरी गुड प्रेरणा। हाँ जी प्रेरणा बेटा, प्रेरणा अनम्यूट हुआ सर बेटा। यस मैम, हाँ, गुरु अर्जन देव जी बारे बेटा कुछ पता होवे। हाँ जी बेटा। यस प्रेरणा, प्रेरणा अनम्यूट हुआ सर बेटा। प्रेरणा अनम्यूट योर सेल्फ। चलो कोई बात नहीं। एनी अदर स्टूडेंट बेटा गुरु अर्जन देव जी बारे पता होवे? नहीं बेटा, फिफ्थ क्लास में जी बेटा तुझे चैप्टर पढ़े हुआ है। चलो सुनो, जो श्री गुरु अर्जन देव जी सिखा दे पंजवे गुरु होए, फिफ्थ गुरु, ठीक है? सिखा दे किनवे गुरु होए? पंजवे गुरु होए हैं। इन्हां दे पिता जी का नाम जो श्री गुरु रामदास जी, जो सिखां दे चौथे गुरु सन, अते इन्हां दे नाना जी का नाम सी गुरु अमरदास जी। जदों तो बेटे छोटे ही सन, तां इन्हां दे नाना जी ने इन्हां नूं वर दिता सी, दोता बाणी का बोहिता। ठीक है, तां वर दा की मतलब सी कि मेरा पोता वड्डा होके बहुत सारी बाणी दी रचना करेगा। ठीक है, वाकई इस वार ते खरे उतरे, जो ये वड्डे हुए इन्होंने बहुत सारी बाणी दी रचना की, जो श्री गुरु ग्रंथ साहिब दे विच दर्ज है। सुखमनी साहिब का पाठ करते ना तुसी, करते जो तुहाडे पेरेंट्स करते होंगे। ठीक है, सुखमनी साहिब इन्हां दी शाहकार रचना है। ठीक है, जिहदा मीनिंग है सुख प्लस मनी, भाव कि जिहड़ा इंसान दिलों सुखमनी साहिब का पाठ करता है उहनूं सुख भी मिलता है ते मनी भाव की धन दौलत भी मिलती है। इन्हां ने बेटा, इन्हां दे तीन दो होर भरा सन, पृथ्वी चंद ते महादेव, ये सब तो छोटे पुत्र सन, पर पिता जी ने गुरु गद्दी का वारिस अपने छोटे पुत्र नूं बनाया, गुरु अर्जन देव जी नूं। क्यों? क्योंकि बेटा गुरु अर्जन देव जी बड़े नेक इंसान सन, परमात्मा की भगती करते सन, ते कदे भी इन्हां दे मन विच किसी किस्म का कोई लालच नहीं सी। इस करके इन्हां दे पिता जी ने गुरुगद्दी अपने सब तो छोटे पुत्र गुरु अर्जन देव जी नूं दित्ती, जिस करके इन्हां दे भरा पृथ्वी चंद इन्हां नाल ईरखा करन लग गए सी, नफरत करदे सी। इन्हां ने बेटा बहुत सारे नगरां दा निर्माण किया, हरिमंदर साहिब जांदे हो ना बेटा मत्था टेक अमृतसर। ठीक है, हरिमंदर साहिब दा निर्माण इन्हां ने, निर्माण कार्य नूं पूरा किया। इन्हां ने इस तो इलावा करतारपुर, अमृतसर, ठीक है, गुरदासपुर आदि नगर वसाए सी। इन्हां दा सब तो वड्डा जिहड़ा कार्य सी, महान कार्य श्री गुरु ग्रंथ साहिब जी दी स्थापना सी। गुरु ग्रंथ साहिब जी नूं मत्था टेकदे हां गुरुद्वारे जाके। इन्हां ने बेटा अपने तो पहले होए चार गुरुआं दी, गुरु नानक देव जी, गुरु अंगद देव जी, गुरु अमरदास जी ते गुरु रामदास जी की बाणी नूं इकट्ठा किया, ते होर भी भगतां ते संतां दी बाणी नूं इकट्ठा करके इक ग्रंथ लिखिया, जिहनूं बस श्री गुरु ग्रंथ साहिब जी कहिंदे। हाँ, ते उस समय बेटा जहांगीर, इन्हां दी प्रसिद्धि काफी दूर दूर तक फैल गई सी, ते उस समय दा जिहड़ा मुगल राजा सी जहांगीर, जिस करके उहनूं चंगा ना लग्या। ते इस तों इलावा इन्हां दे छोटे भरा, सॉरी वड्डे भरा पृथ्वी चंद ने भी जहांगीर दे कन्न भरने शुरू कर दित्ते।
जहांगीर ने बेटा इन्हां नूं कैद कर लिया अते तत्ती तवी ते बिठा के, थले गर्म लोह तपदी भी है, उत्ते इन्हां नूं बिठा के ते सिर उत्ते बेटा गर्म गर्म रेता पाई, फिर भी इन्हां ने सी तक ना कीती ते तेरा भाणा मीठा ला के कह के अपनी शहीदी दे दित्ती। इस करके सिख इतिहास शहीदां दे सिरतार कहा जाता है, क्योंकि सब तो पहली जी शहीदी सी वह किसी सी श्री गुरु अर्जन देव जी की सी। ठीक है, शहीदां दे सिरताज, बाणी दे पुंज आदि इन्हों कहा जाता है। इन्होंने खुद भी बहुत सारी बाणी की रचना की, जिवें गुरु ग्रंथ सुखमनी साहब। इन्हों जीवन तो बहुत सारे इन्हों सिक्ख्यावान कि सू मेहनत करनी चाहिए है, किरत करनी चाहिए है, परमात्मा का नाम जपना चाहिए है, तो कदे भी किसी न माड़ा शब्द नहीं बोलना चाहिए। जो इन्हों पिता जी इन्हों तो विछड़े सन तो उस समय इन्होंने शब्द लिखा सी, मेरा मन लोचे गुरदर्शन ताई बिलव करे चातरी की न्याई। सानू इन्हां दे जीवन तो प्रेरणा लेनी चाहिए ते इन्हां दीयां दित्तियां होईयां सिक्ख्यावां ते चलना चाहिए है। ठीक है, जो भी इंसान बेटा इस धरती से श्री गुरु अर्जन देव जी का नाम लैंदा है ते परमात्मा उन्हां दे सारे संकट सारे दुखां नूं दूर कर दिंदा है ते उन्हां नूं सुख की प्राप्ति। जिहड़ा भी इंसान श्री गुरु अर्जन देव जी या इन्हां दी लिखी हुई बाणी नूं पढ़दा है, हूँ आप लेख करांगे। सब तो पहला बेटा तुसी हैडिंग लिखना है, तो कोटेशन कोटेशन लिखो, जप्यो जिन अर्जन देव गुरु, भाव कि जिस इंसान ने भी श्री गुरु अर्जन देव जी का नाम लिया सो संकट मुसीबत, संकट मतलब मुसीबत जून, ठीक है, 84 लाख जून है ना, 84 लाख जूना तो बाद सानू बेटा मनुखा जीवन मिलता है। सो संकट जून गर्भ नहीं आयो, जिस इंसान ने भी श्री गुरु अर्जन देव जी का नाम लिया उस इंसान नूं, ठीक है, कदी भी कोई संकट नहीं आंदा, भाव की मुसीबत नहीं आंदी। कोटेशन ऐड करनी, उस तो बाद असीं लिखांगे जान पछाण या भूमिका। ठीक है, अगे तुहानूं दस्सिया ना भी जिहड़ा मर्जी गुरु आ जावे भूमिका पंक्ति ना सेम, कि जदों भी इस धरती ते बहुत ज़्यादा पाप बढ़ जाता है तो उन्हां पाप तो छुटकारा पाउण लई इस धरती दे किसी ना किसी महापुरख का जन्म हुंदा है। ठीक है, इस तरह जो इस धरती दे बहुत ज़्यादा पाप बढ़ गए तो सिखां दे पंजवें गुरु अर्जन देव जी का जन्म होया। श्री गुरु अर्जन देव जी नूं बेटा शहीदां दे सिरताज, सुनोगे ध्यान नाल नोट करोगे तो बेटा लर्न होना नहीं तो नहीं होना। ठीक है, शहीदां दे सिरताज शांति दे पुंज, शांति दे क्यों पुंज किया जाता है, क्योंकि बेटा इन्हां ने परमात्मा दे भाणे नूं मिठा करके अपनी शहादत दित्ती सी, शांति दे पुंज कहा जाता। इन्हां नूं बड़े तसीहे दिते गए पर इन्हां ने सी तक नहीं कीती। नेक्स्ट है हम सेकंड पैरा, जन्म ते माता पिता। इन्हां दा जन्म कदों होया सी, इन्हां दा जन्म बेटा 1563 नूं, 1563 नूं किथे होया, गोइंदवाल विखे। गोइंदवाल जानते हो ना बेटा, इतने 84 लाख पौड़ियां बनी हुई हैं, गोइंदवाल बौली साहब विखे होया। इन्हां दे पिता कौन सन, गुरु रामदास जी। गुरु रामदास जी कौन सन, सिखां दे चौथे गुरु। ठीक है, पिता नाम की सी गुरु रामदास जी ते माता जी का नाम सी बीबी भानी। माता जी कौन सन, बीबी इना दे नाना जी का की नाम सी, गुरु अमरदास जी, जो सिखा दे तीसरे गुरु सन।
जो बेटा ये छोटे ही सन तो इन्हों के नाना जी गुरु अमरदास जी ने इन्हों वर दिता सी। केड़ा वर दिता सी? दोता बाणी का बोहिता, दोता बाणी का बोहिता, भाव की इन्हों का दोता वड्डा होके बहुत सारी बाणी की रचना करेगा। ते वाकई बेटा इन्होंने बहुत सारी बाणी की रचना की। ठीक है, नेक्स्ट है व्याह ते बच्चे। इतना क्लीयर बेटा? हाँ जी, सैकेंड पहला क्लीयर है। पिता जी का नाम किसी? गुरु रामदास। माँ का बीबी भानी जी, ते नाना जी का गुरु अमरदास जी। जन्म कदों होया? 1563 नू। किथे होया? गोइंदवाल विखे। सेकेंड पैरा क्लीयर है? ओके, दैन हम आप थर्ड पैरा करते हैं। व्याह ते बच्चे, भाव कि इन्हों का व्याह किस नाल होया ते इन्हों दे घर किसने जन्म लिया, या गृहस्थ जीवन भी लिख सकते हैं। ठीक है, या व्याह ते बच्चे भी लिख सकते हैं। इन्हों का विह किस नाल होया? इन्हों का विह किस नाल? माता गंगा जी। इन्हों की पत्नी का की नाम सी? माता गंगा जी। ते पुत्र की सी? गुरु हरगोबिंद जी। पुत्र का की नाम सी? गुरु हरगोबिंद जी। अच्छा बेटा, तुम्हें सिक्स विच चैप्टर भी पढ़े है, बाबा बुढ़ा जी चैप्टर पढ़े है? चैप्टर पढ़िया सी ना बाबा बुड्ढा जी, किसी याद हो? माता गंगा जी किसने वर दिता सी जो उन्होंने घर कोई इलाज नहीं सी? याद है बेटा किसी? सिक्स क्लास में चैप्टर पढ़िया सी बाबा बुड्ढा जी, किसी याद नहीं है? याद है? हाँ जी, सुनाएगा कोई किसने वर दिता सी? वर इन्हों किसने दिता सी? हाँ जी हरजीत मैम, गुरु रामदास जी ने। नहीं, वर जो बेटा इन्हों के घर कोई इलाज नहीं सी तो इन्हों वर किन्ने दिता जो मिस्से प्रसाद बना के लग गए सी? मैम बाबा बुड्ढा जी। हाँ, आप सिक्स बेटा चैप्टर पूरा रीड किया है बाबा बुड्ढा जी, याद करो चैप्टर। ठीक है, स्पैरे ऐड कर सकते हो। ठीक है, इन्हों के घर जो कोई इलाज नहीं सी तो बाबा बुड्ढा जी ने इन्हों आशीर्वाद दिता सी कि तुहाडे घर अजिहा पुत्र जन्म लवेगा। ठीक है, उन्होंने गंढा भन के, याद करो चैप्टर, उन्होंने गंढा भन के जो मिस्से प्रसादे बना के लै गए सी तो कहा सी कि तुहाडे घर अजिहा पुत्र जन्म लवेगा जो इस तरह ही सिखां दे सिर पन्नेगा। कहा सी ना, इस पैरे विच ऐड कर देना लाइना। ठीक है, जो इन्होंने घर कोई इलाज नहीं सी, माता गंगा जी बेटा जो मिस्से प्रसादे बना के लै गए ਤਾਂ ਬਾਬਾ ਬੁੱਢਾ ਜੀ ਨੇ ਆਸ਼ੀਰਵਾਦ ਦਿੱਤਾ ਗੰਢਾ ਬਣ ਕੇ ਕਿ ਤੁਹਾਡੇ ਘਰ ਅਜਿਹਾ ਪੁੱਤਰ ਜਨਮ ਲਵੇਗਾ ਜੋ ਇਸੇ ਤਰ੍ਹਾਂ ਸਿੱਖਾਂ ਦੇ ਸਿਰ ਭੰਨੇਗਾ। ਤੇ ਉਦੋਂ ਕਿਸਦਾ ਜਨਮ ਹੋਇਆ ਸੀ? ਗੁਰੂ ਹਰਗੋਬਿੰਦ ਜੀ ਦਾ। ਠੀਕ ਹੈ, ਐਡ ਕਰ ਸਕਦੇ ਹੋ ਲਾਈਨਾਂ ਦੇ ਵਿੱਚ। ਓਕੇ, ਕਲੀਅਰ ਬੇਟਾ? ਸਮਝ ਆ ਗਈ ਬੇਟਾ ਲਾਈਨ? ਯਾਦ ਆਈ ਹੈ ਬਾਬਾ ਬੁੱਢਾ ਜੀ ਚੈਪਟਰ? ਯਾਦ ਆਇਆ ਕਿ ਨਹੀਂ ਆਇਆ ਬੇਟਾ? ਯੈਸ ਮੈਮ। ਹਾਂ ਚਲੋ, ਠੀਕ ਹੈ, ਐਡ ਕਰਨਾ। ਨੈਕਸਟ ਹੈ ਗੁਰੂ ਗੱਦੀ ਤੇ ਬੈਠਾ। गुरु गद्दी ते बैठा। हुण इन्हां दे दो होर भरा सी, केड़े केड़े भरा सी? भरावां दे नाम पता बेटा? इन्हां दे ब्रदर केड़े केड़े सी? हाँ जी, इन्हां दे ब्रदर दे नेम पता बेटा? फिफ्थ जी चैप्टर पढ़िया बेटा तुसीं। इन्हां दे भरा सी पृथ्वी चंद, एक सी महादेव। ठीक है, ते गुरु अर्जन देव जी बेटा सब तो छोटे पुत्र सन। ते आप जी दे पिता ने गुरु गद्दी अपने सब तो जिहड़े छोटे पुत्र, छोटे पुत्र गुरु अर्जन देव जी नूं दित्ते। क्यों दित्ते? क्योंकि गुरु अर्जन देव जी हमेशा परमात्मा दी भगती करदे सन, परमात्मा की भगती करते सन,
ਲੋੜਵੰਦਾਂ ਦੀ ਮਦਦ ਕਰਦੇ ਸਨ ਤੇ ਸਭ ਨਾਲ ਮਿੱਠਾ ਬੋਲਦੇ ਸਨ। ਇਸ ਲਈ ਜਿਹੜਾ ਗੁਰਗੱਦੀ ਦਾ ਜਿਹੜਾ ਵਾਰਿਸ ਹੈ ਉਹ ਆਪ ਜੀ ਦੇ ਪਿਤਾ ਗੁਰੂ ਰਾਮਦਾਸ ਜੀ ਨੇ ਆਪ ਨੂੰ ਬਣਾਇਆ ਕਿੰਨੇ ਈਸਵੀ ਚ 1582 ਦੇ ਵਿੱਚ। ਠੀਕ ਹੈ ਜੀ, ਯਾਦ ਰਹੇਗਾ ਤਾਂ ਲਿਖ ਦੇਣਾ, ਚਾਹੇ ਨਹੀਂ ਵੀ ਲਿਖ ਸਕਦੇ। ਠੀਕ ਹੈ, 1582 ਦੇ ਵਿੱਚ ਗੁਰਗੱਦੀ ਤੇ ਬਿਠਾਇਆ ਕਿਹਨੂੰ? ਆਪਣੇ ਛੋਟੇ ਪੁੱਤਰ ਨੂੰ। ਕਿਉਂ ਬਣਾਇਆ? ਕਿਉਂਕਿ ਪਰਮਾਤਮਾ ਦੀ ਭਗਤੀ ਕਰਦੇ ਸਨ, ਲੋੜਵੰਦਾਂ ਦੀ ਮਦਦ ਕਰਦੇ ਸਨ, ਮਿੱਠਾ ਬੋਲਦੇ ਸਨ। ਠੀਕ ਹੈ, ਇਸ ਕਰਕੇ ਗੁਰਗੱਦੀ ਦਾ ਵਾਰਿਸ ਆਪ ਨੂੰ ਬਣਾਇਆ, ਜਿਸ ਕਰਕੇ ਆਪ ਜੀ ਦਾ ਜਿਹੜਾ ਭਰਾ ਸੀ ਵੱਡਾ ਪ੍ਰਿਥੀ ਚੰਦ, ਆਪ ਜੀ ਨਾਲ ਕੀ ਕਰਨ ਲੱਗ ਗਿਆ ਸੀ? ਈਰਖਾ ਕਰਨ ਲੱਗ ਗਿਆ ਸੀ। ਠੀਕ ਹੈ, ਕਲੀਅਰ ਹੈ? ਨੈਕਸਟ ਹੈ ਸ਼ਹਾਦਤ ਜਾਂ ਸ਼ਹੀਦੀ। ਹੁਣ ਇਹ ਵੀ ਤੁਸੀਂ ਬੇਟਾ ਪੜਿਆ ਹੋਇਆ, ਇਹਨਾਂ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ ਸੀ? ਜਦੋਂ ਆਪਾਂ ਨੂੰ ਜੂਨ ਜੁਲਾਈ ਦੀਆਂ ਛੁੱਟੀਆਂ ਆਉਂਦੀਆਂ, ਇਹਨਾਂ ਦਾ ਸ਼ਹੀਦੀ ਪੁਰਬ ਮਨਾਇਆ ਜਾਂਦਾ ਨਾ ਬੇਟਾ, ਗੁਰਦੁਆਰੇ ਜਾਂਦੇ ਹੋ ਸ਼ਹੀਦੀ ਪੁਰਬ, ਜਦੋਂ ਲੱਸੀ ਵੀ ਲੱਗਦੀ ਹੈ, ਛਪੀਲ ਲੱਗਦੀ ਹੈ, ਇਹਨਾਂ ਦਾ ਸ਼ਹੀਦੀ ਪੁਰਬ ਮਨਾਇਆ ਜਾਂਦਾ ਹੈ। ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ ਸੀ ਬੇਟਾ? ਹਾਂਜੀ, ਪਤਾ ਹੈ ਬੇਟਾ ਕਿਸੇ ਨੂੰ? ਗੁਰੂ ਅਰਜਨ ਦੇਵ ਜੀ ਨੂੰ ਕਿਸ ਤਰੀਕੇ ਨਾਲ ਸ਼ਹੀਦ ਕੀਤਾ ਗਿਆ ਸੀ? ਮੈਮ, ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਤੇ ਕਿਸਨੇ ਕੈਦ ਕੀਤਾ ਸੀ? ਜਹਾਂਗੀਰ ਨੇ। ਹਾਂ, ਵੈਰੀ ਗੁਡ ਹਰਜੀਤ। ਇਹਨਾਂ ਨੂੰ ਬੇਟਾ ਉਸ ਸਮੇਂ ਇਹਨਾਂ ਦੀ ਜਿਹੜੀ ਪ੍ਰਸਿੱਧੀ ਸੀ ਉਹ ਦੂਰ ਦੂਰ ਤੱਕ ਫੈਲ ਗਈ। ਠੀਕ ਹੈ, ਇਹ ਗੱਲ ਇਹਨਾਂ ਜਿਹੜਾ ਮੁਗਲ ਬਾਦਸ਼ਾਹ ਜਹਾਂਗੀਰ ਨੂੰ ਬਿਲਕੁਲ ਪਸੰਦ ਨਹੀਂ ਸੀ ਤੇ ਜਹਾਂਗੀਰ ਨੇ ਇਹਨਾਂ ਨੂੰ ਕੀ ਕਰ ਲਿਆ? ਕੈਦ ਕਰ ਲਿਆ। ਮੁਗਲ ਬਾਦਸ਼ਾਹ ਜਹਾਂਗੀਰ ਨੇ ਕੈਦ ਕਰ ਲਿਆ ਤੇ ਇਹਨਾਂ ਦਾ ਜਿਹੜਾ ਵੱਡਾ ਭਰਾ ਸੀ ਪ੍ਰਿਥੀ ਚੰਦ, ਉਹਨੇ ਵੀ ਜਹਾਂਗੀਰ ਦੇ ਕੰਨ ਭਰੇ ਤੇ ਇਹਨਾਂ ਨੂੰ ਧਰਮ ਬਦਲਣ ਲਈ ਕਿਹਾ ਗਿਆ। ਠੀਕ ਹੈ, ਧਰਮ ਬਦਲਣ ਲਈ ਕਿਹਾ ਗਿਆ, ਪਰ ਇਹਨਾਂ ਨੇ ਇਨਕਾਰ ਕਰ ਦਿੱਤਾ। ਫਿਰ ਇਹਨਾਂ ਨੂੰ ਬੇਟਾ ਤੱਤੀ ਤਵੀ ਤੇ, ਸੋਚ ਕੇ ਦੇਖੋ ਬੇਟਾ, ਇੰਨੀ ਗਰਮੀ, ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਠੀਕ ਹੈ, ਤੱਤੀ ਤਵੀ ਤੇ ਬਿਠਾਏਗਾ, ਫਿਰ ਸਿਰ ਉੱਤੇ ਗਰਮ ਗਰਮ ਰੇਤਾ ਪਾਏਗੀ। ਇੰਨੀ ਗਰਮੀ, ਜੂਨ ਜੁਲਾਈ ਦਾ ਮਹੀਨਾ, ਠੀਕ ਹੈ, ਤੱਤੀ ਤਵੀ ਤੇ ਬਿਠਾਇਆ ਗਿਆ ਸੀ ਤੇ ਗਰਮ ਗਰਮ ਰੇਤਾ ਪਾਏਗੀ। ਜੂਨ ਜੁਲਾਈ ਦੇ ਮਹੀਨੇ ਜਦੋਂ ਛੁੱਟੀਆਂ ਹੁੰਦੀਆਂ, ਸੁਖਮਨੀ ਸਾਹਿਬ ਦੀ ਬੇਟਾ ਪਾਠ ਦੀ ਲੜੀ ਵੀ ਚੱਲਦੀ ਹੈ ਗੁਰਦੁਆਰੇ। ਠੀਕ ਹੈ, ਠੰਡੇ ਮਿੱਠੇ ਜਿਹੜਾ ਕਿ ਛਪੀਲ ਵੀ ਚੱਲਦੀ ਹੈ। ਤੱਤੀ ਤਵੀ ਤੇ ਬਿਠਾਇਆ ਗਿਆ ਅਤੇ ਸਿਰ ਤੇ ਗਰਮ ਗਰਮ ਰੇਤਾ ਪਾਏਗੀ, ਫਿਰ ਵੀ ਇਹਨਾਂ ਨੇ ਸੀ ਤੱਕ ਨਾ ਕੀਤੀ ਤੇ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਕਿ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਤੇ ਇਹਨਾਂ ਨੇ ਕੀ ਕਿਹਾ ਉਸ ਸਮੇਂ ਜਦੋਂ ਸ਼ਹੀਦ ਕੀਤਾ ਗਿਆ? ਕੋਟੇਸ਼ਨ ਲਿਖੋ, ਤੇਰਾ ਭਾਣਾ ਮਿੱਠਾ ਲਾਗੇ। ਠੀਕ ਹੈ, ਤੇਰਾ ਭਾਣਾ ਮਿੱਠਾ ਲਾਗੇ ਕਹਿ ਕੇ ਆਪਣੀ ਸ਼ਹਾਦਤ ਦੇ ਦਿੱਤੀ। ਠੀਕ ਹੈ, ਅਖੀਰਲੇ ਸ਼ਬਦ ਇਹਨਾਂ ਨੇ ਕੀ ਸੀ? ਤੇਰਾ ਭਾਣਾ ਮਿੱਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਕਹਿ ਕੇ ਆਪਣਾ ਨੀ ਇਹਨਾਂ ਨੇ ਸ਼ਹੀਦੀ ਦੇ ਦਿੱਤੀ। ਕਿੰਨੇ ਈਸਵੀ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ? 1606 ਈਸਵੀ ਦੇ ਵਿੱਚ। ਠੀਕ ਹੈ, ਕਿੰਨੇ ਈਸਵੀ ਦੇ ਵਿੱਚ? 1606 ਈਸਵੀ ਦੇ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕਲੀਅਰ ਹੈ ਬੇਟਾ ਪੈਰਾ ਸ਼ਹਾਦਤ ਵਾਲਾ? ਸ਼ਹਾਦਤ ਵਾਲਾ ਪੈਰਾ ਕਲੀਅਰ ਹੈ ਬੇਟਾ ਸਾਰਿਆਂ ਨੂੰ? ਹਾਂਜੀ ਬੇਟਾ, ਪਲੀਜ਼ ਇਸ ਫੋਨ ਦਿਆ ਕਰੋ। ਬਾਣੀ ਜੈਸਮਿਨ, ਚਲੋ ਓਕੇ। ਠੀਕ ਹੈ, ਨੈਕਸਟ ਪੈਰਾ ਕਰੀਏ। ਹੁਣ ਨੈਕਸਟ ਕਰਾਂਗੇ ਨਿਰਮਾਣ ਕਾਰਜ ਤੇ ਨਗਰ, ਕਿਹੜੇ ਕਿਹੜੇ ਨਗਰ ਵਸਾਏ ਤੇ ਇਹਨਾਂ ਨੇ ਕਿਹੜਾ ਨਿਰਮਾਣ ਕਾਰਜ ਕੀਤੇ? ਨਿਰਮਾਣ ਕਾਰਜ, ਠੀਕ ਹੈ ਬੇਟਾ, ਆਪਾਂ ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋ ਨਾ, ਅੰਮ੍ਰਿਤਸਰ ਮੱਥਾ ਟੇਕਣ, ਸਰੋਵਰ ਬਣਿਆ ਹੋਇਆ ਨਾ ਬੇਟਾ, ਇਸ਼ਨਾਨ ਕਰਦੇ ਹਾਂ ਬੇਟਾ। ਇਹਨਾਂ ਨੇ ਸਰੋਵਰ ਦੇ ਵਿਚਕਾਰ, ਠੀਕ ਹੈ, ਅੰਮ੍ਰਿਤਸਰ ਸਰੋਵਰ ਦੇ ਵਿਚਕਾਰ ਹਰਿਮੰਦਰ ਸਾਹਿਬ ਬਣਵਾਇਆ। ਠੀਕ ਹੈ, ਕੀ ਬਣਵਾਇਆ? ਅੰਮ੍ਰਿਤਸਰ ਸਰੋਵਰ ਦੇ ਵਿਚਕਾਰ
ਕੀ ਬਣਵਾਇਆ ਹਰਮੰਦਰ ਹਰਮੰਦਰ ਸਾਹਿਬ ਬਣਵਾਇਆ ਕਿੰਨੀ ਮਹਾਨਤਾ ਹੈ ਕਿ ਜਿਹੜਾ ਵੀ ਸੱਚੇ ਦਿਲੋਂ ਹਰਿਮੰਦਰ ਸਾਹਿਬ ਮੱਥਾ ਟੇਕਦਾ ਹੈ ਉਹਦੇ ਸਾਰੇ ਰੋਗ ਉਹਦੇ ਸਾਰੇ ਦੁੱਖ ਤਕਲੀਫ ਜਿਹੜੇ ਕੀ ਹੈ ਦੂਰ ਹੋ ਜਾਂਦੇ ਹਨ ਕਿ ਜੋ ਵੀ ਇਨਸਾਨ ਇੱਥੇ ਸ਼ਰਧਾ ਭਾਵਨਾ ਦੇ ਨਾਲ ਜਾਂਦਾ ਹੈ ਇਸ ਤੋਂ ਇਲਾਵਾ ਇਹਨਾਂ ਨੇ ਤਰਨ ਤਾਰਨ ਕਰਤਾਰਪੁਰ ਠੀਕ ਹੈ ਇਸ ਤੋਂ ਇਲਾਵਾ ਇਹਨਾਂ ਨੇ ਕਿਹੜੇ ਕਿਹੜੇ ਨਗਰ ਵਸਾਏ ਤਰਨ ਤਾਰਨ ਠੀਕ ਹੈ ਨਗਰ ਤਰਨ ਤਾਰਨ ਜਿਹੜੇ ਕਿ ਸਭ ਤੋਂ ਵੱਡਾ ਸਰੋਵਰ ਤੁਸੀਂ ਜਾਓਗੇ ਨਾ ਦੇਖੋਗੇ ਬਹੁਤ ਵੱਡਾ ਸਰੋਵਰ ਹੈ ਪਰਿਕਰਮਾ ਤਰਨ ਤਾਰਨ ਤੇ ਕਰਤਾਰਪੁਰ ਨਗਰ ਵੀ ਵਸਾਇਆ ਨੈਕਸਟ ਹੈ ਸੈਵਨਥ ਪੈਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਠੀਕ ਹੈ ਜਿਹਨੂੰ ਤੁਸੀਂ ਗੁਰਦੁਆਰੇ ਜਾ ਕੇ ਆਪਾਂ ਸਾਰੇ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ ਨਾ ਬੇਟਾ ਟੇਕਦੇ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ ਕਾਰਜ ਕਿਹਨਾਂ ਨੇ ਕੀਤਾ ਸੀ ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਗੁਰੂ ਅਰਜਨ ਦੇਵ ਜੀ ਨੇ ਬੇਟਾ ਆਪਣੇ ਤੋਂ ਪਹਿਲਾਂ ਹੋਏ ਚਾਰ ਗੁਰੂਆਂ ਗੁਰੂ ਨਾਨਕ ਦੇਵ ਜੀ ਗੁਰੂ ਅੰਗਦ ਦੇਵ ਜੀ ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ ਦੀ ਬਾਣੀ ਨੂੰ ਇਕੱਠਾ ਕੀਤਾ ਠੀਕ ਹੈ ਤੇ ਜਿਹੜਾ ਲਿਖਾਈ ਦਾ ਕੰਮ ਸੀ ਲਿਖਣ ਦਾ ਕੰਮ ਇਹਨਾਂ ਤੋਂ ਕਰਵਾਇਆ ਸੀ ਭਾਈ ਗੁਰਦਾਸ ਜੀ ਤੋਂ ਤੇ ਬਹੁਤ ਸਾਰੇ ਸੰਗਤਾਂ ਸਾਧੂ ਸੰਗਤਾਂ ਦੀ ਤੇ ਭਗਤਾਂ ਦੀ ਬਾਣੀ ਨੂੰ ਵੀ ਇਕੱਠਾ ਕੀਤਾ ਤੇ ਕਿਸ ਚੀਜ਼ ਦੀ ਸੰਪਾਦਨਾ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਕਿੰਨਵੇਂ ਗੁਰੂ ਤੋਂ ਲੈ ਕੇ ਪਹਿਲੇ ਗੁਰੂ ਤੋਂ ਲੈ ਕੇ ਚੌਥੇ ਗੁਰੂ ਤੋਂ ਇਹਨਾਂ ਨੇ ਜਿਹੜੀ ਬਾਣੀ ਲਿਖੀ ਹੋਈ ਸੀ ਇਕੱਠਾ ਕੀਤਾ ਤੇ ਕਈ ਸੰਗਤਾਂ ਭਗਤਾਂ ਦੀ ਬਾਣੀ ਨੂੰ ਇਕੱਠਾ ਕੀਤਾ ਤੇ ਆਪ ਵੀ ਬਾਣੀ ਦੀ ਰਚਨਾ ਕੀਤੀ ਤੇ ਕਿਸ ਚੀਜ਼ ਦੀ ਸੰਪਾਦਨਾ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਭ ਤੋਂ ਮਹਾਨ ਕਾਰਜ ਸੀ ਬੇਟਾ ਦੇਖੋ ਇਹਨਾਂ ਦੀ ਬਾਣੀ ਨੂੰ ਇਕੱਠਾ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਸੰਪਾਦਨਾ ਕੀਤੀ ਜੋ ਲਿਖਾਈ ਦਾ ਕੰਮ ਸੀ ਲਿਖਵਾਇਆ ਕਿਹਦੇ ਕੋਲ ਸੀ ਉਹ ਭਾਈ ਗੁਰਦਾਸ ਜੀ ਕੋਲ ਲਿਖਵਾਇਆ ਕਿ ਜਦੋਂ ਵੀ ਬੇਟਾ ਆਪਾਂ ਕੋਈ ਦੁੱਖ ਤਕਲੀਫ ਦੇ ਵਿੱਚ ਹੁੰਦੇ ਹਾਂ ਜਦੋਂ ਸਾਨੂੰ ਕੋਈ ਰਸਤਾ ਦਿਖਾਈ ਨਹੀਂ ਦਿੰਦਾ ਜੇ ਆਪਾਂ ਸੱਚੇ ਦਿਲੋਂ ਠੀਕ ਹੈ ਗੁਰਬਾਣੀ ਪੜ੍ਹਦੇ ਹਾਂ ਪਾਠ ਕਰਦੇ ਹਾਂ ਤੇ ਪਰਮਾਤਮਾ ਸਾਨੂੰ ਜ਼ਰੂਰ ਰਸਤਾ ਦਿਖਾਉਂਦਾ ਹੈ ਤੇ ਸਾਨੂੰ ਸ਼ਕਤੀ ਦਿੰਦਾ ਹੈ ਹਿੰਮਤ ਦਿੰਦਾ ਹੈ ਕੰਮ ਕਰਨ ਦੇ ਕਲੀਅਰ ਹੈ ਨੈਕਸਟ ਹੈ ਬਾਣੀ ਦੀ ਰਚਨਾ ਇਹਨਾਂ ਨੇ ਕਿਹੜੀ ਕਿਹੜੀ ਬਾਣੀ ਰਚੀ ਠੀਕ ਹੈ ਸਭ ਤੋਂ ਜਿਹੜਾ ਜ਼ਿਆਦਾ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਹਦੀ ਹੈ ਗੁਰੂ ਅਰਜਨ ਦੇਵ ਜੀ ਦੀ ਹੈ ਤੇ ਮੇਨ ਜਿਹੜੀ ਬਾਣੀ ਹੈ ਸੁਖਮਨੀ ਸਾਹਿਬ ਸੁਖਮਨੀ ਸਾਹਿਬ ਨੂੰ ਕਹ ਸੁਖਮਨੀ ਸਾਹਿਬ ਦੀ ਬਾਣੀ ਸੁਣਦੇ ਹੋ ਨਾ ਬੇਟਾ ਠੀਕ ਹੈ ਗੁਰਦੁਆਰੇ ਜਾ ਕੇ ਜਾਂ ਕਈਆਂ ਦੇ ਪੇਰੈਂਟਸ ਵੀ ਕਰਦੇ ਹੋਣੇ ਹੈ ਸੁਖਮਨੀ ਸਾਹਿਬ ਸਭ ਤੋਂ ਮਹਾਨ ਜਿਹੜੀ ਕਿਹਨਾਂ ਦੀ ਰਚਨਾ ਸੀ ਇਹਦਾ ਕੀ ਮੀਨਿੰਗ ਹੈ ਸੁਖ ਪਲੱਸ ਮਨੀ ਭਾਵ ਕਿ ਜਿਹੜਾ ਇਨਸਾਨ ਸੱਚੇ ਮਨ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਦਾ ਉਹਨੂੰ ਸੁੱਖ ਵੀ ਮਿਲਦਾ ਹੈ ਤੇ ਮਨੀ ਭਾਵ ਕਿ ਧਨ ਦੌਲਤ ਵੀ ਮਿਲਦੀ ਹੈ ਠੀਕ ਹੈ ਇਹਨਾਂ ਨੇ ਸਭ ਤੋਂ ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਲੱਗਦੀ ਇਸ ਤੋਂ ਇਲਾਵਾ ਬਾਰਾਂ ਮਾਂ ਠੀਕ ਹੈ ਰੁੱਤੀ ਤਿੱਥੀ ਤੇ ਹੋਰ ਵੀ ਬਹੁਤ ਸਾਰੀ ਬਾਣੀ ਦੀ ਰਚਨਾ ਕੀਤੀ ਤੇ ਇਹਨਾਂ ਦੀ ਬਾਣੀ 30 ਰਾਗਾਂ ਦੇ ਵਿੱਚ ਦਰਜ ਹੈ ਠੀਕ ਹੈ ਨੈਕਸਟ ਹੈ ਸਿੱਖਿਆਵਾਂ ਏਦਾਂ ਕਲੀਅਰ ਬੇਟਾ ਸਾਰਿਆਂ ਨੂੰ ਹਾਂਜੀ ਇੰਨੇ ਪੈਰੇ ਕਲੀਅਰ ਬੇਟਾ 8 ਪੈਰੇ ਏਦਾਂ ਕਲੀਅਰ ਬੇਟਾ ਸੁਹਾਨਾ ਹਾਂਜੀ ਬੇਟਾ ਯੈਸ ਸੁਹਾਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਫਿਰ ਸੇ ਰਿਪੀਟ ਕਰ ਦੋ ਓਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਿਹਨਾਂ ਨੇ ਕੀਤੀ ਸੀ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਨੇ ਆਪਣੇ ਤੋਂ ਪਹਿਲਾਂ ਹੋਏ ਚਾਰ ਗੁਰੂਆਂ ਯਾਨੀ ਕਿ ਪਹਿਲੇ ਗੁਰੂ ਤੋਂ ਲੈ ਕੇ ਚੌਥੇ ਗੁਰੂ ਤੱਕ ਦੀ ਬਾਣੀ ਨੂੰ ਇਕੱਠਾ ਕੀਤਾ ਇਸ ਤੋਂ ਇਲਾਵਾ ਕਈ ਸੰਤਾਂ ਭਗਤਾਂ ਦੀ ਬਾਣੀ ਨੂੰ ਇਕੱਠਾ ਕੀਤਾ
ਅਤੇ ਲਿਖਾਈ ਦਾ ਕੰਮ ਕਿੰਨੇ ਕੀਤਾ ਸੀ? ਭਾਈ ਗੁਰਦਾਸ ਜੀ ਨੇ ਕੀਤਾ। ਤੇ ਜੋ ਵੀ ਇਨਸਾਨ ਬੇਟਾ ਸੱਚੇ ਮਨ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਾ ਹੈ, ਜਦੋਂ ਵੀ ਆਪਾਂ ਕੋਈ ਦੁੱਖ ਤਕਲੀਫ ਦੇ ਵਿੱਚ ਹੁੰਦੇ ਹਾਂ ਤਾਂ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਪਰਮਾਤਮਾ ਸਾਨੂੰ ਜ਼ਰੂਰ ਰਸਤਾ ਦਿਖਾਉਂਦਾ ਹੈ, ਸ਼ਕਤੀ ਦਿੰਦਾ ਹੈ, ਹਿੰਮਤ ਦਿੰਦਾ ਹੈ। ਓਕੇ, ਹਾਂਜੀ ਭਵਿਆ ਬੇਟਾ, ਭਵਿਆ ਓਕੇ ਨਿਰਮਾਣ ਕਾਰਜ ਹੈ ਬੇਟਾ। ਇਹਨਾਂ ਨੇ ਅੰਮ੍ਰਿਤਸਰ, ਅੰਮ੍ਰਿਤਸਰ ਜਾਂਦੇ ਹੋ ਨਾ ਬੇਟਾ ਹਰਿਮੰਦਰ ਸਾਹਿਬ, ਅੰਮ੍ਰਿਤਸਰ ਸਰੋਵਰ ਦੇ ਵਿਚਕਾਰ ਹਰਿਮੰਦਰ ਸਾਹਿਬ ਬਣਿਆ ਹੋਇਆ, ਮੱਥਾ ਟੇਕਦੇ ਨਾ, ਕਾਫੀ ਕਿੰਨੀ ਦੁਨੀਆਂ ਜਾਂਦੀ ਹੈ। ਹਰਿਮੰਦਰ ਸਾਹਿਬ ਦਾ ਨਿਰਮਾਣ ਕਿਹਨਾਂ ਨੇ ਕੀਤਾ ਸੀ? ਗੁਰੂ ਅਰਜਨ ਦੇਵ ਜੀ ਨੇ ਕੀਤਾ। ਠੀਕ ਹੈ, ਇਸ ਤੋਂ ਇਲਾਵਾ ਇਹਨਾਂ ਨੇ ਤਰਨ ਤਾਰਨ, ਅੰਮ੍ਰਿਤਸਰ ਤੋਂ ਪਹਿਲਾਂ, ਠੀਕ ਹੈ, ਪਹਿਲਾਂ ਕਹਿੰਦੇ ਤਰਨ ਤਾਰਨ ਆਉਂਦਾ ਹੈ, ਇਹਨਾਂ ਨੇ ਤਰਨ ਤਾਰਨ ਨਗਰ ਵਸਾਇਆ ਤੇ ਕਰਤਾਰਪੁਰ ਨਗਰ ਵਸਾਇਆ। ਤੇ ਜੋ ਵੀ ਸੱਚੇ ਮਨ ਨਾਲ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਦਾ ਹੈ, ਪਰਮਾਤਮਾ ਉਹਨਾਂ ਦੇ ਸਾਰੇ ਦੁੱਖ ਦੂਰ ਕਰਦਾ, ਤੇ ਉਹਨੂੰ ਹਰ ਖੁਸ਼ੀ ਮਿਲਦੀ ਹੈ। ਓਕੇ, ਕਲੀਅਰ ਬੇਟਾ? ਹਾਂਜੀ, ਐਨੀ ਅਦਰ ਡਾਊਟ ਬੇਟਾ? ਕਲੀਅਰ ਬੇਟਾ ਸਾਰੇ ਪੈਰੇ? ਨੈਕਸਟ ਕਰੀਏ ਬੇਟਾ ਪੈਰਾ, ਚਲੋ ਨੈਕਸਟ ਪੈਰਾ ਹੈ ਸਿੱਖਿਆਵਾਂ। ਠੀਕ ਹੈ, ਕਿਸੇ ਵੀ ਗੁਰੂ ਦਾ ਆ ਜਾਵੇ, ਸਿੱਖਿਆਵਾਂ ਆਪਾਂ ਹਰੇਕ ਗੁਰੂ ਦੇ ਵਿੱਚ ਲਿਖਣੀਆਂ ਹੀ ਹੈ। ਠੀਕ ਹੈ, ਸਿੱਖਿਆਵਾਂ ਵਾਲਾ ਪੈਰਾ ਸੇਮ। ਨੈਕਸਟ ਹੈ ਨਾਈਂਥ ਪੈਰਾ ਸਿੱਖਿਆਵਾਂ। ਠੀਕ ਹੈ, ਜਿਹੜਾ ਮਰਜ਼ੀ ਗੁਰੂ ਆ ਜਾਵੇ, ਸਿੱਖਿਆਵਾਂ ਵਾਲਾ ਪੈਰਾ ਸੇਮ ਹੀ ਲੈਣਾ ਹੈ। ਠੀਕ ਹੈ, ਸਿੱਖਿਆਵਾਂ ਚ ਕੀ ਲਿਖਾਂਗੇ? ਠੀਕ ਹੈ, ਆਪ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਸਾਡੇ ਲਈ ਪ੍ਰੇਰਨਾ ਨਾਲ ਕੰਮ ਕਰਦੀਆਂ ਹਨ। ਆਪ ਜੀ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਵੰਡ ਕੇ ਛਕੋ ਲਈ ਕਿਹਾ। ਇਸ ਤੋਂ ਇਲਾਵਾ ਆਪ ਸਾਨੂੰ ਸਿੱਖਿਆ ਦਿੰਦੇ ਸਨ ਕਿ ਮਿੱਠਾ ਬੋਲਣਾ ਹੈ, ਮਿੱਠਾ ਬੋਲੋ, ਕਿਸੇ ਨਾਲ ਨਫ਼ਰਤ ਨਾ ਕਰੋ, ਠੀਕ ਹੈ, ਤੇ ਪਰਮਾਤਮਾ ਦੀ ਭਗਤੀ ਕਰੋ, ਤੇ ਲੋੜਵੰਦਾਂ ਦੀ ਮਦਦ ਕਰੋ। ਠੀਕ ਹੈ, ਆਪਦੀ ਦਿੱਤੀਆਂ ਹੋਈਆਂ ਸਿੱਖਿਆਵਾਂ ਸਾਨੂੰ ਪ੍ਰੇਰਨਾ ਦਿੰਦੀਆਂ ਹਨ ਕਿ ਸਾਨੂੰ ਕਿਰਤ ਕਰਨੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ ਹੈ ਤੇ ਵੰਡ ਕੇ ਚੱਕਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸਾਨੂੰ ਸਿੱਖਿਆ ਦਿੰਦੇ ਸਨ ਕਿ ਕਹਿੰਦੇ ਸਨ ਕਿ ਸਾਨੂੰ ਮਿੱਠਾ ਬੋਲਣਾ ਚਾਹੀਦਾ ਹੈ, ਕਿਸੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ, ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ, ਤੇ ਜੋ ਵੀ ਰੱਬ ਨੇ ਦਿੱਤਾ ਉਸਦੀ ਰਜ਼ਾ ਦੇ ਵਿੱਚ ਸਾਨੂੰ ਖੁਸ਼ ਰਹਿਣਾ ਚਾਹੀਦਾ ਹੈ। ਠੀਕ ਹੈ, ਜਿਹੜਾ ਮਰਜ਼ੀ ਗੁਰੂ ਵਾਲਾ ਪੈਰਾ, ਗੁਰੂ ਲੇਖ ਆ ਜਾਵੇ, ਤੁਸੀਂ ਇਹ ਵਾਲਾ ਪੈਰਾ ਐਜ਼ ਇਟ ਇਜ਼ ਲਿਖਣਾ। ਓਕੇ ਬੇਟਾ, ਕਲੀਅਰ ਵਾਲਾ ਪੈਰਾ ਬੇਟਾ ਸਭ ਨੂੰ? ਹਾਂਜੀ, ਕਲੀਅਰ ਹੈ ਪੈਰਾ, ਕਲੀਅਰ ਹੈ ਵਾਲਾ ਸਾਰਿਆਂ ਨੂੰ? ਚਲੋ ਨੈਕਸਟ ਹੈ, ਤੇ ਹਾਂ ਇਸ ਤੋਂ ਇਲਾਵਾ ਸਾਨੂੰ ਸੱਚ ਬੋਲਣ ਲਈ ਵੀ ਪ੍ਰੇਰਦੇ ਸਨ। ਲਾਸਟ ਪੈਰਾ ਸਾਰ ਅੰਸ਼। ਠੀਕ ਹੈ, ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਇੱਕ ਮਹਾਨ ਸਾਹਿਤਕਾਰ। ਸਾਹਿਤਕਾਰ ਕਿਉਂ ਕਹਿੰਦੇ ਆ? ਕਿਉਂਕਿ ਇਹਨਾਂ ਨੇ ਬਹੁਤ ਸਾਰੀ ਬਾਣੀ ਦੀ ਰਚਨਾ ਕੀਤੀ। ਠੀਕ ਹੈ, ਸਾਹਿਤਕਾਰ, ਮਹਾਨ ਕਵੀ, ਸ਼ਾਂਤੀ ਦੇ ਪੁੰਜ, ਠੀਕ ਹੈ, ਸ਼ਹੀਦਾਂ ਦੇ ਸਿਰਤਾਜ, ਸ਼ਹੀਦਾਂ ਦੇ ਸਿਰਤਾਜ ਸਨ। ਠੀਕ ਹੈ, ਤੇ ਇਹ ਸੇਵਾ ਦੇ ਪੁਤਲੇ ਤੇ ਸ਼ਹੀਦਾਂ ਦੇ ਸਰਤਾਜ ਸਨ। ਕੋਟੇਸ਼ਨ ਲਿਖ ਲਓ ਬੇਟਾ, ਇੱਕ ਐਡ ਕਰ ਲਓ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਇਹਨਾਂ ਨੇ ਸਾਨੂੰ ਸੱਚ ਬੋਲਣ ਲਈ ਪ੍ਰੇਰਿਆ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਕਿ ਜੋ ਵੀ ਇਨਸਾਨ ਸੱਚ ਦਾ ਰਸਤਾ ਫੜਦਾ ਹੈ, ਸਾਰੀ ਦੁਨੀਆ ਉਸਦੀ ਪ੍ਰਸ਼ੰਸਾ ਕਰਦੀ, ਉਸਦੀ ਉਸਤਤ ਕਰਦੀ ਹੈ। ਸਮਝ ਆ ਗਈ ਬੇਟਾ ਲੇਖ ਸਾਰਿਆਂ ਨੂੰ? ਹਾਂਜੀ, ਕਿਸੇ ਵੀ ਪੈਰੇ ਵਿੱਚ ਕੋਈ ਡਾਊਟ ਹੋਵੇ ਦੈਨ ਪਲੀਜ਼ ਰੇਜ਼ ਯੂਰ ਹੈਂਡ। ਕਲੀਅਰ ਹੈ? ਇਹ ਤੁਸੀਂ ਲੇਖ ਬੇਟਾ ਆਪਣੀ ਫੇਅਰ ਨੋਟਬੁੱਕ ਦੇ ਕਰਨਾ ਹੈ,
ਤੇ ਬੇਟਾ ਅੱਜ ਨੂੰ ਲੇਖ ਨੂੰ ਰੀਡ ਜ਼ਰੂਰ ਕਰਨਾ ਦੋ ਵਾਰ। ਅਗਰ ਅੱਜ ਰੀਡ ਕਰ ਲਓਗੇ ਤਾਂ ਤੁਹਾਨੂੰ ਨਾਲ ਹੀ ਲਰਨ ਹੋ ਜਾਏਗਾ। ਓਕੇ ਤੇ ਬੇਟਾ ਪਲੀਜ਼ ਆਪਣੀ ਨੋਟਬੁੱਕ ਸੈਂਡ ਕਰੋ ਕੰਪਲੀਟ ਕਰਕੇ। ਅੱਜ ਤੁਹਾਡਾ ਟੈਸਟ ਵੀ ਹੈ ਨਾ, ਤੇ ਟੈਸਟ ਬੇਟਾ ਜ਼ਰੂਰ ਕਰਿਆ ਕਰੋ, ਠੀਕ ਹੈ। ਵਿਰਾਸਤੇ ਖਾਲਸਾ ਤੇ ਮੁਹਾਵਰੇ ਹੈ ਆਪਾਂ ਕੱਲ ਕਲਾਸ ਦੇ ਵਿੱਚ ਡਿਸਕਸ ਕਰਾਂਗੇ, ਠੀਕ ਹੈ। ਵਿਰਾਸਤੇ ਖਾਲਸਾ ਚੈਪਟਰ ਤੇ ਮੁਹਾਵਰੇ 83 ਤੋਂ। ਬੇਟਾ ਆਪਣੀ ਨੋਟਬੁੱਕ ਜਿਹਨਾਂ ਬੱਚਿਆਂ ਨੇ ਹਾਲੇ ਤੱਕ ਨਹੀਂ ਸੈਂਡ ਕੀਤੀ ਉਹ ਪਲੀਜ਼ ਸੈਂਡ ਕਰੋ। ਲੇਖ ਆਪਣੇ ਗੁਰੂ ਨਾਨਕ ਦੇਵ ਜੀ ਵੀ ਹੋ ਚੁੱਕਾ, ਗੁਰੂ ਅਰਜਨ ਦੇਵ ਜੀ, ਤੇ ਆਪਾਂ ਥਰਡ ਕਿਹੜਾ ਕੀਤਾ ਹੈ, ਗੁਰੂ ਗੋਬਿੰਦ ਸਿੰਘ ਜੀ। ਸਾਰੇ ਲੇਖ ਕਲੀਅਰ ਹੈ ਤਿੰਨੋਂ ਬੇਟਾ ਜਿੰਨੇ ਕਰਾਏ? ਹਾਂਜੀ ਭਵਿਆ ਬੇਟਾ। ਯੈਸ ਭਵਿਆ ਮੈਮ, ਇਸ ਲੇਖ ਮੈਂ ਨਾ ਮੈਮ ਜੋ ਆਪਣੇ ਵਿਆਹ ਬੱਚੇ ਵਾਲਾ ਮੈਮ ਪੁਆਇੰਟ ਬਣਾਇਆ ਸੀ ਮੈਮ। ਬੇਟਾ ਇਹਨਾਂ ਦਾ ਵਿਆਹ ਬੀਬੀ ਭਾਨੀ ਜੀ ਨਾਲ ਹੋਇਆ ਤੇ ਇਹਨਾਂ ਦੇ ਘਰ 6ਵੇਂ ਗੁਰੂ ਹਰਗੋਬਿੰਦ ਜੀ ਨੇ ਜਨਮ ਲਿਆ ਤੇ ਆਸ਼ੀਰਵਾਦ ਕਿੰਨੇ ਦਿੱਤਾ ਸੀ ਤੁਹਾਨੂੰ ਦੱਸਿਆ ਸੀ ਬਾਬਾ ਬੁੱਢਾ ਜੀ ਨੇ, ਕਿਉਂਕਿ ਇਹਨਾਂ ਦੇ ਘਰ ਕੋਈ ਲਾਰ ਨਹੀਂ ਸੀ ਤੇ ਮਾਤਾ ਗੰਗਾ ਜੀ ਨੂੰ ਬਾਬਾ ਬੁੱਢਾ ਜੀ ਨੇ ਆਸ਼ੀਰਵਾਦ ਦਿੱਤਾ ਤੇ ਫਿਰ ਇਹਨਾਂ ਦੇ ਘਰ ਗੁਰੂ ਹਰਗੋਬਿੰਦ ਜੀ ਦਾ ਜਨਮ ਹੋਇਆ ਸੀ। ਉਹਨਾਂ ਨੇ ਕੀ ਕਿਹਾ ਸੀ, ਗੰਡਾ ਬਣ ਕੇ ਤੁਹਾਡੇ ਘਰ ਅਜਿਹਾ ਪੁੱਤਰ ਜਨਮ ਲਵੇਗਾ ਜੋ ਦੁਸ਼ਮਣਾਂ ਦੇ ਇਸੇ ਤਰ੍ਹਾਂ ਸਿਰ ਭੰਨੇਗਾ। ਓਕੇ ਓਕੇ ਬੇਚਾ, ਬਾਏ ਬੇਚਾ।